ओम अरबी लुगतच माक हो गए गड़बड़ लिख लो तो शरीफ में पाओ रबा और रुब दी के पाओ रुब दे दो मादे मोती सफेद मोती ओम मा रुब मोती दो मोतियां दी मां आए इतनी गल दूसरा मानी है बेजान इसका खुशबू खुशबू आम नहीं सेने तकी दे फुल्ला दी खुशबू लखनऊ दे के आलम दीन ने इसके एक होर मान लिया वो सके रेत अगर पेश पड़ो तो रुबाब बनते इस दमानी बनते सफेद बादल वो सके सफेद बादल वो जेड़ा बरसे तरह मत बरसे सरकार फरमाया जा तुर जा तुम अल्लाह बेबी अता बरस ये बदल के आया कुछ देर के बाद अल्लाह ने जनाब हिंद खातून ने झोली जुरा लाया हयात ही देवी वफात ही मलका आए जनाब उम्मे रबाब सल्लल्लाहु जेड़े उस दौर दे इल्म हां वो सारे सरकार ने सुन पढ़ाए भी और सिखाए पढ़ाए भी सारे इल्म और सिखाए तरीफे च मिलते सन 55 हिजरी च मेरे शायर ने पहला कदम शबाब के आलम रखे नजर तहामा हिजाज के सरदार अंदर रिश्ते आप शुरू हुए जेड़ा बंदा रिश्ता लेके जनाब इमरान फैज के दरवाजे पे आवे सरकार एक का गल का जवाब दे पर बेटी मेरी है अमानत मदीने वाली सुभान अल्लाह अपनी जिंदगी सदा बस तेरे हाथ में बैठ के फैसला करे बेटी मेरी है अमानत मदीने वाले सरदार इसका फैसला मैं नहीं करता हिजाब एक बहुत बड़े सरदार का रिश्ता जनाब इमरान फैज के दरवाजे ساکر ساڑے نبی دی حدیث ہے بیٹی جوان ہوئے اس کو مشورہ دے توجہ اپنی بیٹی کو لو جا مشورہ دے جناب امرال کے سورے اوتھے جت میری سائیں صلوات اللہ علیہ وسلم کی عبادت تھی فرمایا بیٹا حجاز دے بہت بڑے سردار دا رشتہ ہے تے بیٹا تسا کی آکھ رہے ہو اے بھائی جملہ سمجھیے زندگی وچ پہلی بار ارادہ تن میری سائیں نے باپ دے چہرے تے ہائے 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 میں کسے شریف دی امانت فرمایا جس شریف دی تسا امانت کڈا سی بی بی فرمایا بابا میں تانوں دسے سا جناب امراض کیسے اس بندے نال آ کے گل کیتی میری شاہد صلوات اللہ علیہ ہر روایت کرن دے میں وضو کیتے وضو کر کے مصلی عبادت تے بی بی دی اللہ دی مشیت تے میری مصلی تے اکھ لگی میری شاہد آدی میں خواب وچ ویکھے ایک بہت ہی خوبصورت باغ جس وچ پھلدار درخت بھی موجود ہے ਫੁੱਲਦਾਰ ਦਰਖਤ ਵੀ ਮੌਜੂਦ ਹੈ ਜਿਹੜੇ ਦਰਖਤਾਂ ਦੀਆਂ ਜੜ੍ਹਾਂ ਹੈ ਉਹ ਜ਼ਮੀਨ ਤੇ ਹੈ ਸ਼ਾਖਾ ਆਸਮਾਨ ਦੀ ਚੋਟੀ ਦੇ ਬੋਸ ਬੀਬੀਆਂ ਨੇ ਮੇਰਾ ਦਿਲ ਕੀਤਾ ਜੋ ਮੈਂ ਇਸ ਬਾਗ ਨੂਰੀ ਬਾਗ ਦੀ ਸੈਰ ਕਰਾਂ ਮੇਰੀ ਸੈਂ ਸਲਵਾਤ ਅੱਲਾਹ ਅਲੈਹ ਹਰ ਵਾਇਤ ਕਰੇ ਦਿਨ ਮੈਂ ਪਹਿਲਾ ਕਦਮ ਚਾਹ ਕੇ ਬਾਗ ਦੇ ਅੰਦਰ ਰੱਖਿਆ ਅੰਦਰੋਂ ਆਵਾਜ਼ ਆਈ ਬਿਸਮਿਲਲਾਹ ਬੀਬੀਆਂ ਨੇ ਮੈਂ ਦੂਜਾ ਕਦਮ ਰੱਖਿਆ ਆਵਾਜ਼ ਆਈ ਸੁਭਾਨ ਅੱਲਾਹ ਬੀਬੀਆਂ ਨੇ ਮੈਂ ਤੀਜਾ ਕਦਮ ਰੱਖਿਆ ਆਵਾਜ਼ ਆਈ ਮਾਸ਼ਾ ਅੱਲਾਹ ਬੀਬੀਆਂ ਦੀ ਮੈਂ ਚੌਥਾ ਕਦਮ ਰੱਖਿਆ ਆਵਾਜ਼ ਆਈ ਹਸਬੀ ਅੱਲਾਹ ਮੈਂ ਕਿਹਾ ਕੌਣ ਬੀਬੀਆਂ ਜਿਹੜਾ ਮੇਰਾ ਇਸਤਕਬਾਲ ਕਰ ਰਹੀਆਂ ਅਦੇ ਨੇ ਅਸੀਂ ਆਪ ਨਹੀਂ ਆਈਆਂ ਕਾਇਨਾਤ ਦੀ ਵਾਰਸਾ ਬੀਬੀਆਂ ਭੇਜੇ ਮੈਂ ਆਸੀਆ ਹਾਂ ਮੈਂ ਹਵਾ ਹਾਂ ਮੈਂ ਮਰੀਮ ਹਾਂ ਮੈਂ ਸਾਰਾ ਹਾਂ ਅਸੀਂ ਤੁਹਾਡਾ ਇਸਤਕਬਾਲ ਕਰਨਾ ਤੇ ਆਓ ਸਾਡੇ ਨਾਲ ਤੁਹਾਨੂੰ ਕਾਇਨਾਤ ਦੀ ਵਾਰਸਾ ਬੀਬੀ ਤੁਹਾਡੇ ਇੰਤਜ਼ਾਰ ਮੇਰੇ ਸਾਈਂ ਸਲਵਾਤੁੱਲਾਹ ਅਲੈਹ ਹਰ ਵਾਇਤ ਕਰੇ ਦੀ ਚਗਿਰ ਤੋਂ ਚਾਰੇ ਬੀਬੀਆਂ ਸੰਤਰ ਚ ਹਯਾਤ ਦੇਵੀ ਵਫਾ ਦੀ ਮਲਕਾ ਬੀਬੀ ਰਵਾਇਤ ਕਰੇਗੀ ਜਿੱਥੋਂ ਮੈਂ ਕਦਮ ਚੇਨੀ ਹਾਂ ਉਹ ਚਾਰੇ ਸਲਵਾਤ ਪੜ੍ਹਦੀ ਅਨੇ ਮੈਨੂੰ ਇੱਕ ਨੂਰ ਦੇ ਮਹੱਲ ਚ ਲਿਖਣਾ ਜਾ ਜਿੱਤੇ ਸਾਹਮਣੇ ਫਰੋਜ਼ਾਂ ਦਾ ਤਖਤ ਹੈ ਉਸ ਤੇ ਇੱਕ ਨੂਰ ਦੀ ਦੇਵੀ ਮੌਜੂਦ ਹੈ
ਦੀ ਨੂਰ ਦੀ ਵਜ੍ਹਾ ਤੋਂ ਮੈਂ ਨਕੂਸ਼ਨੀ ਸੋ ਜਾਣ ਸੰ ਮੇਰਾ ਦਿਲ ਕੀਤਾ ਕਿ ਮੈਂ ਪੈਰ ਚੁੰਮਾ ਲਫਜ਼ੀ ਉਹਦੇ ਲੱਗ ਲਈ ਦੇ ਬੀਬੀ ਆਦੀ ਮੈਂ ਇਰਾਦਾ ਕੀਤਾ ਜੋ ਪੈਰ ਚੁੰਮਾ ਉਹ ਮਲਕਾ ਆਪਣੀ ਕੁਰਸੀ ਤੋਂ ਉੱਚੀ ਖਲੋਤੇ ਨੇ ਦੋਵੇਂ ਬਾਜ਼ੂ ਮੇਰੇ ਨੱਕ ਕੇ ਹਾਂ ਨਾਲ ਲਾ ਕੇ ਫਰਮਾਇਆ ਤੇਰੀ ਜਾ ਮੇਰੇ ਕਦਮ ਨਹੀਂ ਮੇਰਾ ਸੀਨਾ ਹੈ मेरे कदम नहीं मेरा सीन है जनाब अरबाब सलाम अब्दुल्ला अलैह हाथ बांध के कभी भी तू सका हो मेरी सहे ने फरमाया मैं रसूल दी थीया मैं कायनात दी वारिस हां सख्या बीबी मेरी इतनी शान जो तू सचा के मेनू हाल नाल लाए मेरी सहे ने फरमाया अल्लाह ने मेनू दो बेटे अता किए एक नु अल्लाह ने कुरान में चलो तो आखे दूसरे नु मरजान आखे दोनों दी निस्बत हसन नाल है मरजान दी निस्बत हुसैन नाल है ता मेरा दिल चाहंदा है जो मैं तेरी निस्बत अपने छोटे पुत्र हुसैन नाल मुकरर कर चुका मुस्तफा फशन बेर वर्द अल कमेंटो डाक्टर से मैं हुसैन नाल तय कर चुका मुकरर कर चुका पैर चुम क्या दिए बीबी ना दी तो गुजाइश है ਕਰਮ ਨਵਾਜ਼ੀ ਹੈ ਨਾ ਤੁਹਾਡੇ ਜੋ ਮੈਨੂੰ ਆਪਣੇ ਪੁੱਤਰ ਦੀ ਨਿਸਬਤ ਨਾਲ ਮੁਕਰਰ ਕਰਦੇ ਪਏ ਤਾਂ ਬੀਬੀ ਪੁੱਛ ਸਕਦੀ ਆ ਜਿਹੜੇ ਸਰਦਾਰ ਹੁਸੈਨ ਨਾਲ ਮੇਰੀ ਨਿਸਬਤ ਤੈਅ ਹੋ ਰਹੀ ਹੈ ਕਿਸ ਸ਼ਾਨ ਦਾ ਮਾਲ ਲੱਗੇ ਜਨਾਬ ਰਬਾਬ ਨੂੰ ਹਾਂ ਨਾਲ ਲਾ ਕੇ ਕਾਇਨਾਤ ਦੀ ਮਲਕਾ ਬੀਬੀ ਫਰਮਾ ਰਹੀ ਹੈ ਪਰੇਸ਼ਾਨ ਨਾ ਹੋ ਅੱਲਾਹ ਦੇ ਖਜ਼ਾਨਿਆਂ ਦੇ ਬਾਅਦ ਜ਼ਨਾ ਹੁਸੈਨ ਅੱਲਾਹ ਦੀਆਂ ਰਜ਼ਾਵਾਂ ਦੇ ਬਾਅਦ ਜ਼ਨਾ ਹੁਸੈਨ बीबी अच्छा ते बीबी जमाने का दस्तूर है किसी की बेटी की निस्बत मुकर्रर हो गई सारे घर वाले ऐसे तोहफा ऐसे निशानी उसको कोई चीज दे ते बीबी मैंने भी कोई निशानी दे मैं अपनी सहेलियां लिखा मैं अपने बाबे को लिखा ए गल जी शिया खा गई है इतों मैं मुशाइब शुरू करें पे हाई एक करे जिम्मे बंदे जनाजे अंदर होते جناب رباب رباب صلوات اللہ علیہ روایت کرے دین جیڑا ہاتھ تسبیح کان پاسے تو نہیں اٹھدا زندگی دراز جزاک اللہ او ہاتھ جا کے میری سائیں باغ وچ پھل تروڑ دے شروع واہ عالیہ دا بابا راج پھل تروڑ دے شروع کیتا پھلاں دا ایک ہار بنا کے دا میری سائیں دے گل وچ پائے जनाब रबाब रिवायत करें दिन दो फुल टूट के जमीन तक पत्थर दे ले जिन हाय करन दा वाला है जड़ा दो फुल टूट के जमीन तक डटे ते हाथ बांध के दे सरदार आदी एडी जो करम नवाजी कीती है फुल्ला दा हार मेरे गल च हवाले ए दो फुल कौन है जेड़े जमीन ते ढाण पए ने रुन्नी ए मोहम्मद दी पासे ते दर्द भूल गए ने हां ना ना फरमाते ने अल्लाह मेरे हुसैन ਪੁੱਤਰਾ ਨਾ
ਜਵਾਨੀ ਰਾਜਮਾਨ ਬਣ ਗਈ ਹੈ ਕਿਆਮਤ ਅਲੀ ਦੀ ਜਾਈ ਬਾਬਾ ਇਮਰਾਨ ਸ਼ਾਹ ਦੇ ਨਾਲ ਫੁੱਲ ਕੋ ਸ਼ਿਮਰ ਨੇ ਦੋ ਕੀਤਾ ਅਲਮਾਨ ਅਲਮਾਨ ਮਾਂ ਅਕਬਰ ਕੋ ਸਮਾ ਗਈ ਦੂਜਾ ਫੁੱਲ ਸਜਾ ਤੇ ਹਾਰ ਦਾ ਹੈ ਬਣ ਕੇ ਦੀ ਸ਼ਾਮ ਯਾ ਸਯਦਾ ਯਾ ਸਯਦਾ ਇਨ ਮੋਮਨ ਦੇ ਅੱਲਾ ਅੱਲਾ ਬਿਮਾਰਾਂ ਨੂੰ ਸ਼ਿਫਾ ਦੇ ਅੱਲਾ ਅਕਬਰ ਆਲੀ ਦਾ ਬਾਬਾ ਰਾਜ਼ੀ ਹੋ ਪੁੱਤਰਾ ਨਾਲ ਅੱਬਾ ਬਿਸਮਿਲਲਾ ਤੇ ਹਜ਼ਾਰ ਵਾਰ तारीख दी रूह खबर आ गई एक फुल को पानी नहीं मिलया दूजे फुल नु गर्मी खा गई ओ मातमियो एक फुल को शिमर ने दो किया या सैयदा या सैयदा उतरा मात मालिया दा बाबा मंजूर करो या के जड़े मजलूम करो मेरे शायर फरमाया दो फुल अल्लाह ते अता करे अजा मिंबर दी इज्जत दी कसम है आंख मेरी शायर दी खुली दरवाजे ते बाबा बेटा कदवासी ओ सरदार ਗੱਲਾਂ ਪਈ ਜਿਹੜੇ ਮਜਮੂਨ ਦੇ ਰਮਤ ਨੂੰ ਜਾਣਦੇ ਹੋ ਜਿਹੜਾ ਕੁਦਰ ਕਦਾ ਸੀ ਉਹ ਸਰਦਾਰ ਦਰਵਾਜ਼ੇ ਤੇ ਦਸਤ ਕੋਈ ਨਹੀਂ ਕੌਣ ਬਾਹਰੋਂ ਆਵਾਜ਼ ਆਈ ਮੈਂ ਮੁਹੰਮਦ ਹਨਫ ਯਾਦ ਕਾਸਮ ਹਾਏ ਕਾਇਨਾਤ ਦੇ ਬਾਦਸ਼ਾਹ ਦਾ ਕਾਸਮ ਤੇ ਮੇਰੇ ਦਰਵਾਜ਼ੇ ਦਾ ਕਾਸਮ ਖਤ ਦਿੱਤਾ ਖਾਦੀਆਂ ਪਹਿਲੀ ਪਹਿਲੇ 17 ਤੇ ਲਿਖਿਆ ਹੋਇਆ ਚਾਚਾ ਮੇਰਾ ਸਲਾਮ ਤੇ ਸਾਡੀ ਪਾਕ ਅਮਾਨਤ ਰਾਂਦੀ ਹਾਏ शादी की डेट तारीख मुकर्रर हो गई मलाइका ते अंबिया दरले हुसैन दी बारात अमरान कैफ दे बैठे छे आई कबल ज़ुहरैन निकाल फरीजा अदा होया कबल मैजान बाद ज़ुहरैन तवाज़े बारात हुई मगरब तो पहले हुसैन फरमाया चाचा अमरान कैफ में इजाजत दे हम वतन ते दूर ना हाथ बांध के दे मौला मैं मिन्नत करेंदा आज दी रात टिक पो ਲੱਗ ਗਈ ਹੈ
ਅਲਮਾਨ ਅਲਮਾਨ ਪੁੱਤਰਾ ਨਾਲ ਅਬਾਦ ਰਵੋ ਇੰਜ ਰੋਂਦੇ ਨਾ ਜਿਵੇਂ ਬੰਦੇ ਆਪਣਿਆਂ ਦੇ ਜਨਾਜ਼ੇ ਦੇ ਵਾਇਰ ਕਰਨ ਯਾ ਸੈਯਦਾ ਯਾ ਸੈਯਦਾ ਅਲੀ ਦਾ ਬਾਬਾ ਰਾਜ਼ੀ ਹੋ ਗਏ ਉਹ ਮਿੱਟੀਆਂ ਦੇ ਵਾਇਰ ਕਰੋ ਮਨਾ ਅਜੀ ਮੌਲਾ ਹਥਿਆਰ ਤੇ ਦਿੱਤ ਤੇ ਨਾ ਆ ਜੇ ਜਨਾਬੇ ਅਮਰਾਲ ਕੈ ਸ਼ੁਰੂ ਨੇ ਤਰੋ ਫਰਮਾਇਆ ਉਹ ਬਤੂਲ ਦੀ ਨੂੰ ਹੈ ਮੈਂ ਮੁਹੰਮਦ ਦਾ ਨੌਕਰ ਮੈਂ ਜਾਣਦਾ ਕੋਈ ਕੀ ਹੋ ਜਾ ਵਕਤ ਆਸੀ ਜਿੱਥੇ ਮੇਰੇ ਦੀਨ ਤੀਰ ਕਮਾਨ ਦੀ ਜ਼ਰੂਰਤ ਹੋ ਸੀ ਮੈਂ ਕਿਸੇ ਕੋਲ ਮੰਗਣਾ ਨਾ ਪਵੇ ਹਾਏ ਹੋ ਮੇਰੇ ਹਾਏ ਹੋ ਮੇਰੇ ਕਿਸੇ ਕੋਲ ਮੰਗਣ ਦੀ ਜ਼ਰੂਰਤ ਨਾ ਹੋਵੇ ਜਨਾਬੇ ਅਮਰਾਲ ਕੈ ਦੀਨ ਦਹੇਜ ਚ ਤੀਰ ਤੇ ਕਮਾਨ ਨੀ ਚੜਿਆ ਬਰਾਤ ਤੁਰ ਪਈ 11 ਮੀਲ ਦਾ ਸਫ਼ਰ ਤੈ ਕੀਤਾ ਹੈ ਜਿਹੜੇ ਮਾਮਲੇ ਚ ਮੇਰੀ ਸੈਨ ਸਲਵਾਤੁਲਾ ਲੈ ਹਾ ਸਵਾਰ ਨਾ ਉਸ ਮਾਮਲੇ ਚ ਜਨਾਬੇ ਕਾਇਨਾਤ ਦੀ ਸੁਲਤਾਨਾ ਬੀਬੀ ਉਹ ਬੀਬੀ ਮੌਜੂਦ ਹੈ ਜਿਸ ਨੂੰ ਹਸਨ ਦਾ ਹੁਸੈਨ ਅੰਮਾ ਸਲੇ ਚਲੋ ਮੈਂ ਲਫ਼ਜ਼ ਆਖ ਦੇਵਾਂ ਕਾਰਪੀਆ ਵੀ ਅਲੀ ਦੀ ਦੀ ਤੇ ਦੋ ਪਰਦੇ ਹਨ ਅਮੀਰੀ ਦੇ ਪਰਦੇ ਦਾ ਨਾਮ ਅੱਬਾਸ ਹੈ ਗਰੀਬੀ ਦੇ ਪਰਦੇ ਦਾ ਨਾਮ ਫਿਜ਼ਾ ਹੈ ਅਲਮਾਨ ਅਲਮਾਨ ਆਲੀ ਦਾ ਬਾਬਾ ਰਾਜ਼ੀ ਹੋਇਆ ਪੁੱਤਰਾ ਨਾਲ ਆਵਾਦ ਜਨਾਬੇ ਫਿਜ਼ਾ ਸਲਵਾਤੁਲਾ ਅਲੈਹ ਮੌਜੂਦ ਹਨ 11 ਮੀਲ ਦਾ ਸਫ਼ਰ ਸਦਰ ਸਾਹਿਬ ਮੇਰੇ ਵਾਲੇ ਪਾਸ ਵੀ 11 ਮੀਲ ਦਾ ਸਫ਼ਰ ਤੈਅ ਕਰਕੇ ਨਾ ਹੁਣ ਮੇਰੀ ਸ਼ੈਨ ਰਬਾਬ ਸਲਵਾਤੁਲਾ ਅਲੈਹ ਬੋਲੇ ਨੇ ਅੰਮਾ ਜਿਹੜੇ ਸਰਦਾਰ ਨਾਲ ਮੇਰੀ ਸ਼ਾਦੀ ਹੋਈ ਹੈ ਅੰਮਾ ਉਹਦੀਆਂ ਭੈਣਾਂ ਕੋਈ ਨਹੀਂ ਅੰਮਾ ਉਹਦੀਆਂ ਭੈਣਾਂ ਕੋਈ ਨਹੀਂ ਹਾਂ ਅੱਲਾਹ ਨੇ ਫਰਮਾਇਆ ਉਹਦੀਆਂ ਭੈਣਾਂ ਅੱਲਾਹ ਨੇ ਕਿਸੇ ਨਬੀ ਨੂੰ ਅਤਾ ਨਹੀਂ ਕੀਤੀਆਂ ਅੰਮਾ ਦਸਾ ਮੈਂ ਬਿਰਾਤ ਦੀ ਜੰਗ ਨਾਲ ਕਿਉਂ ਨਹੀਂ ਆਈਆਂ ਕੱਲ ਜਿਹੜੀ ਸ਼ੀਆਂ ਨੂੰ ਖਾ ਗਈ ਹੈ ਜ਼ਿੰਦਗੀ ਦਰਾਜ਼ ਹੋਵੇ ਪੁੱਤਰਾ ਨਾਲ ਬਾਦ ਰਹੋ ਅੱਲਾ ਰਿਸ਼ਕ ਜਦਾ ਫਰਮਾਵੇ ਯਾ ਸੈਯਦਾ ਅਲੀ ਅਤਾ ਬਾਬਾ ਰਾਜ਼ੀ ਹੋਵੇ ਇਨਸ਼ਾਅੱਲਾ ਕਿਸੇ ਘਰ ਵਿੱਚ ਨਾ ਰਹੋ ਉਹ ਤਾਂ ਬਿਰਾਵਾਂ ਦੀ ਮੌਜੂਦਗੀ ਮਾਇਆ ਛਾ ਮਿੰਬਰ ਦੀ ਇੱਜ਼ਤ ਦੀ ਕਸਮ ਹੈ 1200 ਮੀਲ ਦਾ ਸਫ਼ਰ ਤੈ ਕਰਕੇ ਜਨਾਬ ਰਬਾਬ ਸਲਵਾਤੁਲਾ ਅਲੈਹ ਹਜ਼ਰਤ ਬੋਲੀ ਸੈਯਦਾ ਦੀ ਤਹਿਲੀਸ ਤੇ ਲਈ ਆਖਿਆ ਦੀ ਡੋਲੀ ਨਾ ਹਾਓ ਜਿਹੜੇ ਵੇਲੇ ਡੋਲੀ ਲੱਥੀਏ ਨਾ ਚਾਹ ਪਿਸ਼ਾਬ ਕਰ ਤੇਰੀ ਇੱਜ਼ਤ ਦੀ ਕਸਮ ਹੈ ਡੋਲੀ ਲੱਥੀਏ ਮੇਰੀ ਸ਼ਾਇਨ ਪੈਰ ਨਹੀਂ ਰੱਖਿਆ ਸਿਰ ਸੈਯਦਾ ਦੇ ਬੂਹੇ ਤੇ ਰੱਖਿਆ ਮਨ ਪਰਸ਼ਾਦੀ ਤੇਰੀ ਦਾਦੀ ਦੇ ਪੁੱਤਰ ਵਾਜੇ ਸਿਰ ਰੱਖ ਕੇ ਨਾ ਅਲੀ ਜ਼ਹਰਾ ਦਾ ਘਰ ਗਵਾਹ ਲੱਗੇ ਪੈਰ ਨਹੀਂ ਰੱਖਿਆ ਮੈਂ ਸਿਰ ਰੱਖਿਆ ਮੈਂ ਦੀ ਮਾਲਕਣ ਬਣ ਗਈ ਮੈਨੂੰ ਘਰਾਣੀ ਬਣ ਗਈ ਕੁਛ ਵਕਤ ਗੁਜ਼ਰਿਆ ਨਾ ਆਪਣੇ ਗੁਜ਼ਰੇ ਚ ਮੇਰੀ ਸ਼ਾਇਨ ਸੱਟ ਮਾਰਿਆ ਅੰਮਾ ਫਿਜ਼ਾ ਅੰਮਾ ਹੁਸੈਨ ਦੀ ਬੇਣਾ ਹੁਸੈਨ ਨਾਲ ਨਰਾਜ਼ ਫਰਮਾਇਆ ਨਹੀਂ ਉਹ ਤਾਂ ਵਿਰਾਤ ਦੇ ਚਿਹਰੇ ਦੀਆਂ ਆਸ਼ਕ ਹੈ ਜਿੰਨੀ ਦੇਰ ਤੇ ਵਿਰਾਤ ਵੇਖਣ ਨਾ ਉਹਨਾਂ ਦੀ ਨਿਕਲੀ ਨਹੀਂ ਅੰਮਾ ਵੇਖੇ ਨਾ ਮੈਨੂੰ ਮਿਲਣ ਨਹੀਂ ਆਈਆਂ ਅੰਮਾ ਉਹ ਅਮੀਰ ਦੀਆਂ ਧੀਆਂ ਹਨ ਨਾ ਮੈਂ ਜਿਹੜੇ ਵੇਲੇ ਹੱਲ ਵਿੱਚ ਵਸਦੀਆਂ ਮੇਰੇ ਦਿਲ ਦੀ ਹਸਰਤ ਹੈ ਜਿੰਨਾ ਲਈ ਦੀਆਂ ਧੀਆਂ ਦੀ ਜ਼ਿਆਰਤ ਕਰਾਂ ਮੇਰਾ ਹੱਥ ਨਾਪ ਕੇ ਨਾ ਤਾਂ ਉਸ ਹੁਜਰੇ ਚ ਲੈ ਜਾ ਜਿੱਤ ਕਾਇਨਾਤ ਦੀ ਸੁਲਤਾਨ ਨਾ ਮੈਂ ਕਰੇ ਫਿਜ਼ਾ ਹਾਂ ਨਾ ਲਾ ਕੇ ਮੂੰਹ ਚੁੱਕਿਆ ਦੀ ਉਬਾਲੀ ਤਿਆਰੀ ਨਾ ਕਰ ਅਜ ਸੂਰਜ ਦੀ ਰੋਸ਼ਨੀ ਬਾਕੀ ਹੈ ਵਾਹ ਬਈ ਵਾਹ ਵਾਹ ਬਈ ਵਾਹ ਅੱਜ ਰੋ ਲਵੋ ਜ਼ਿੰਦਗੀ ਦਾ ਨਹੀਂ ਪਤਾ ਕਿਹੜੀ ਜਾਤ ਮੁੱਕ ਜਾਵੇ ਦੋ ਜਾਂ ਤਰੇ ਦਿਨ ਦਾ ਮਹਿਮਾਨ ਹੈ ਅਕਬਰ ਦਾ ਬਾਬਾ ਯਾ ਸੈਨਾ ਥੋੜੀ ਜਵਾਬ ਬਦਾ ਮੈਂ ਵੇਖ ਸੁਣਾਵਾ ਮਿੱਟੀਆਂ ਤੇ ਬਾਈ ਕਰੋ ਮਨਾ ਲੈ ਇੱਕੋ ਆਵਾਜ਼ ਨਹੀਂ ਛੋੜ ਸੀ ਇਨਸ਼ਾਅੱਲਾ ਮੈਂ ਕੋਸ਼ਿਸ਼ ਕਰੇ ਸਾਂ ਜੋ ਤੁਹਾਡੇ ਮਜ਼ਾਕ ਮੁਤਾਬਕ ਵੈਨ ਕਰ ਦੇਵਾਂ ਬਜਾਨ ਕੁਰਾਨ ਗਵਾਹ ਹੈ 28 ਰਜਬ ਚਲ ਮੈਂ ਤਾਂ ਇੱਕ ਹੋਰ ਜੁਮਲਾਕ ਦੇ ਬਜਾਨ ਜਨਾਬੇ ਰਬਾਬ ਸਲਵਾਤੁਲਾ ਅਲੈਹ ਦੀ ਝੋਲੀ ਨੂੰ ਰੰਗ ਲੱਗਿਆ ਬੀਬੀ ਦੀ ਝੋਲੀ ਵਿੱਚ ਨਾ ਉਸ ਕੁਰਾਨ ਦਾ ਨਜ਼ੂਲ ਹੋਇਆ ਹੈ ਜਿਹਦੀ ਜ਼ਿੰਦਗੀ ਥੋੜੀ ਹੈ ਤਾਂ ਦੁੱਖ ਜ਼ਿਆਦਾ ਹੈ ਚਲੋ ਮੈਂ ਲਫ਼ਜ਼ ਹੋਰ ਦੇ ਆਖ ਦੇਵਾਂ ਦੁੱਖਾਂ ਦੇ ਕੁਰਾਨ ਦਾ ਨਜ਼ੂਲ
ਮੇਰੀ ਸਾਈਂ ਦੀ ਝੋਲੀਏ ਚੋਏ ਚਲੋ ਮੈਂ ਲਫ਼ਜ਼ ਆਖਾਂ ਜਿਹੜੇ ਭੇਣੀ ਤੇ ਬਿਰਾਜ ਬੈਠੇ ਹੋ ਹਾਏ ਜ਼ਰੂਰ ਆਖੇ ਕੁਰਾਨ ਦੀ ਇੱਜ਼ਤ ਦੀ ਕਸਮ ਉਸ ਬੀਬੀ ਦਾ ਨਜ਼ੂਲ ਹੋਇਆ ਜਿਹੜੀ ਸ਼ਾਮ ਵਿੱਚ ਨਾ ਬਾਬੇ ਦੇ ਸਿਰ ਰੂਹਾਂ ਨਾਲ ਲਾ ਗਿਆ ਦੀ ਤੇਰੀ ਇੱਜ਼ਤ ਦੀ ਕਸਮ ਹੈ ਤੇਰੇ ਕਾਤਲਾ ਮੈਨੂੰ ਬੜਾ ਮਾਰਿਆ ਅੱਲਮਾਨ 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 ਆਲੀਆ ਦਾ ਬਾਬਾ ਰਾਜ਼ੀ ਹੋਵੇ ਆਲੀ ਮਾਤਮ ਕਰੇ ਤੇ ਇਹਨਾਂ ਨੂੰ ਕਿਹੜਾ ਪਤਾ ਹੈ ਹੁਸੈਨ ਦੀਆਂ ਦੀਆਂ ਕਿਤਨਾ ਰੋ ਲਗੇ ਨੇ ਅੱਲਾਹ ਅਕਬਰ ਅੱਲਾਹ ਅਕਬਰ 60 ਹਿਜਰੀ 9 ਯਦਾਦ ਦੇ ਮੁਲ ਰਜਬ ਸੁਬਾ ਦਾ ਵੇਲਾ ਜਨਾਬੇ ਰਬਾਬ ਦੀ ਝੋਲੀਏ ਚ ਉਸ ਸ਼ਹਜ਼ਾਦੇ ਦੀ ਆਮਦ ਹੋਈ ਹੈ ਜਿਹਨੂੰ ਪਿਓ ਦੇ ਵਤਨ ਤੇ ਕੁੱਲ 18 ਦੇ ਜ਼ਿੰਦਗੀ ਨਸੀਬ ਹੋਈ ਹੈ ਉਸ ਦਾ ਨਜ਼ੂਲ ਹੋਇਆ ਜਿਸਨੂੰ ਪਿਓ ਦੇ ਵਤਨ 18 ਦੇ18 घोड़े ਮੇਰੀ ਸਹਿਤ ਫੜੀ ਹੈ ਜਿਹੜੇ ਵੇਲੇ ਪੁੱਤਰ ਨੂੰ ਵਰਦੀ ਪਵਾ ਕੇ ਮੂੰਹ ਚੋਂ ਕਿਆ ਦੀ ਅਸਗਰ
अगर नाराज ना हो मैं मेरा पेका वतन होंदा मैं तेनु मांग के पानी पिला रहा ओ टटियां तकाए करो वाला लियो शबीर कमर सिद्दी कर के घर में रुबाब दिल्ली ना दे मैं फौजा ही रास्ता बना देना ठुकर ना पानी दे